ਖੱਤਰ ਉਸ ਕਰਿਓ ਲਾਦ ਮਕਾਏ ਤੇ ਕਰਮ ਦੀ ਸਭ ਬਚ ਕੇ ਰਹਿਣਾ ਅੱਲਾ ਕਸਮ ਖਾਸੇ ਦੇ ਕਾਮ ਹੈ ਜਾਣ ਦੇ
ਸਾਂ ਸੁਣਿਆ ਤੈਨੂੰ ਮਤਾ ਉਹ ਜਾਦੂ ਚਾ ਪਾਵੇ ਬੜਾ ਦਿਲ ਫਿਕਰ ਹੈ ਮੈਨੂੰ ਸੁਭਾਨ ਅੱਲਾ ਤੇ ਅੱਗੋਂ ਹੱਸ ਕੇ ਤੇ ਬੋਲਿਆ ਬੈ ਕਰ ਸ਼ਰਾਫਤ ਆਪਣੇ ਵਤਨ ਨੂੰ ਛੋੜ ਕੇ ਆਈ ਜਿਹੜੇ ਇਮਾਨ ਲੈ ਆਵਣ ਨਹੀਂ ਕਰਦਾ ਜੁਦਾ ਕੋਲੋਂ ਗੁਨਾਹਗਾਰਾਂ ਤੇ ਬਦਕਾਰਾਂ ਨੂੰ ਬਖਸ਼ਾਵਾਂ ਖੁਦਾ ਕੋਲ ਡਿੱਠਾ ਜਦ ਖੁਲਕ ਅਹਿਮਦ ਦਾ ਤੇ ਮਾਈ ਬਹੁਤ ਲੋਈ ਸੀ ਲੱਗੀ ਲੱਜ ਪਾਲ ਦੇ ਮਾਈ ਨਾ ਜਪਦੀ ਰਹਿੰਦੀ ਸੀ ਤੇ ਸੌ ਸੌ ਵਾਰ ਕਹਿੰਦੀ ਸੀ ਮੈਂ ਲੱਜ ਪਾਲ ਵੇਖਿਆ ਨੀ ਕੋਈ ਆਇਆ ਕੋਈ ਤੇਰੀ ਨਾ ਨਿਸ਼ਾਨਾ